JB on the track, ਨੀ ਬੈਠਾ ਮੈਂ ਤਰੱਕੀ ਦੇ ਮੱਥੇ ਤੇ ਝੰਡਾ ਗੱਡ ਕੇ ਨੀ ਉੱਤੇ ਨਹੀਂ ਹੋਇਆ ਆ ਥੱਲੇ ਕਿਸੇ ਦੇ ਵੀ ਲੱਗ ਕੇ ਉਹ ਹੁਣ ਮੇਰਾ ਚੰਗਾ ਆਇਆ ਕਹਿੰਦੇ ਪੈਰ ਛੱਡ ਗਿਆ ਨੀ ਜਿਹੜੇ ਮਾੜੇ ਟਾਈਮ ਚ ਗਏ ਸੀ ਹੱਥ ਛੱਡ ਕੇ ਉਹ ਲੰਕਾ ਨੀ ਉਟਾਈ ਭਾਵੇਂ ਪੇਤੀਆਂ ਹਰੇਕ ਦੇ ਨੀ ਮੇਰੇ ਸਾਲੇ ਕਿੰਨੇ ਹੀ ਜੋ ਭਰੇ ਪਿਆ ਹੇਠ ਦੇ ਨੀ ਬਹੁਤਿਆਂ ਦੇ ਰੰਗ ਉੱਡ ਜਾਂਦਾ ਕੁੜੇ ਫੇਸ ਤੂੰ ਨੀ ਚਰਨੋਂ ਦਾ ਦੋਤਾ ਬੈਠਾ ਗੱਡੀ ਵਿੱਚ ਵੇਖ ਕੇ ਉਹ ਵੇਖੀ ਮਰਦਾਨੇ ਆਏ ਰੰਗ ਕਰ ਤਾਰਦੇ ਉਹ ਆਪ ਮਰ ਜਾਂਦੇ ਜਿਹੜੇ ਦੂਜੇ ਸਾਨੂੰ ਮਾਰਦੇ ਉਹ ਭਾਂਜੀ ਦੀ ਫੜੀ ਹੋਵੇ ਨੀਲੀ ਛੱਤ ਵਾਲੇ ਨੇ ਨੀ ਕਿੱਥੇ ਸੁੱਟ ਹੋਣਾ ਏ ਲਲੇਰ ਨਹਿਰੀ ਤਾਰ ਕੇ ਉਹ ਛੇਤੀ ਹੱਥ ਆਉਂਦੇ ਨੀ ਉੱਚੀਆਂ ਉਡਾਰੀਆਂ ਨੀ ਰੀਜਨਾ ਪਗਾਈਏ ਅਸੀਂ ਵਹਿਰ ਨਾਲ ਯਾਰੀਆਂ ਉਹ ਵੈਰੀ ਬੁਰੀ ਵੇਖ ਕੇ ਬੜਕ ਮਾਰ ਦੇਈ ਨੀ ਕੁੜੀ ਜਾਂਦੀ ਵੇਖ ਕਦੇ ਵਿਸਲਾਂ ਨੀ ਮਾਰੀਆਂ ਨੀ ਗੱਭਰੂ ਰਕਾਨੇ ਬੇਬੇ ਬਾਪੂ ਜੀ ਤੋਂ ਬਾਰੇ ਨਾ ਸਾਡੇ ਕੋਲੋਂ ਵਾਦੇ ਹੋਣੇ ਲੱਗਣੇ ਵੀ ਲਾਰੇ ਨਾ ਨੀ ਤੇਰੇ ਕੋਲੋਂ ਮੈਂ ਵੀ ਤੇਰੇ ਮਾਪੇ ਚਰਵਾਉਣੇ ਨਾ ਤੇ ਮੇਰੇ ਕੋਲੋਂ ਰਾਂਝੇ ਵਾਂਗੂ ਪਸ਼ੂ ਜਾਣੇ ਚਾਰੇ ਨਾ ਦਿਲ ਤੋਂ ਗਰੀਬ ਭਾਵੇਂ ਬਹੁਤੇ ਨਾ ਅਮੀਰ ਨੀ ਆ ਜਿਹੜੇ ਨਾਲ ਭਾਈ ਇਕੱਠੀ ਕਰੀ ਨਾ ਮੰਡੀਰ ਨੀ ਸੋਸਤੀ ਨਾ ਨੇੜੇ ਤੇੜੇ ਮਿੱਤਰਾਂ ਦੇ ਲੱਗਦੀ ਨੀ 24 ਘੰਟੇ ਲੋਰ ਵਿੱਚ ਰਹਿੰਦਾ ਏ ਸਰੀਰ ਨੀ ਉਹ ਪਾਈਆਂ ਤੇ ਯਕੀਨ ਸਕੇ ਹੋਟੀ ਜੋ ਜੱਡ ਤੇ ਬੜੇ ਦਿਲ ਲੁੱਟੇ ਅੱਖ ਮਿੱਤਰਾਂ ਦੀ ਰੈਡ ਨੇ ਉਹ ਡੱਬ ਨਾਲ ਲੱਗਾ ਜੋ ਰਕਾਨੇ ਠਾਟੀ ਭੋਰ ਦਾ ਫਲਾਵਰ ਬਣਾ ਦੇਵੇ ਪੈੜਾ ਏ ਫੋਰ ਹੈਡ ਤੇ ਨਾ ਨਿੰਮ ਜਿਹੇ ਲੋਟੇ ਆਉਣੇ ਮਿੱਠੀ ਤੇਰੀ ਟੋਕ ਤੋਂ ਨਾ ਪਿਗਲੂਗਾ ਦਿਲ ਏ ਜਵਾਨੀ ਤੇਰੀ ਹੌਟ ਤੋਂ ਦੱਸ ਫੇਰ ਸ਼ੇਰ ਦਾ ਵੀ ਰੁੱਤ ਬਾਕੀ ਰਹਿ ਗਿਆ ਜੇ ਉਹ ਵੀ ਗਿਆ ਪੱਟਿਆ ਰਕਾਨੇ ਕੈਟ ਵਾਕ ਤੋਂ ਜ਼ਿੰਦਗੀ ਨੂੰ ਰੀਝਾਂ ਨਾਲ ਮਾਣਦੇ ਆ ਬੈਠ ਕੇ ਚੱਕਰ ਨੀ ਮੀਰੂ ਬਾਈ ਖੜਾ ਜਦੋਂ ਬਹਿਕ ਤੇ ਹੋਏ ਅਸੀਂ ਬੇਫਿਕਰੇ ਨੂੰ 10 ਵਜੇ ਸੌਂ ਜੀਏ ਨੀ ਸਾਥੋਂ ਗੱਲਾਂ ਅੱਧੀ ਰਾਤੀ ਹੋਣੀਆਂ ਨੀ ਚੈਟ ਤੇ ਚੱਟਿਆ ਨੀ ਯਾਰਾਂ ਨੇ ਕਦੇ ਵੀ ਬਿੱਲੋ ਥੁੱਕ ਕੇ ਉਹ ਜੋ ਵੀ ਕੀਤਾ ਸ਼ਰੇਆਮ ਕਰਿਆ ਨੀ ਲੁੱਕ ਕੇ ਉਹ ਕਹੀ ਸਾਲੇ ਰੌਲਾ ਪਾ ਕੇ ਕਹਿਣੇ ਅਸੀਂ ਕੀ ਆ ਤੇ ਸਾਰਾ ਕੁਝ ਦੱਸਿਆ ਏ ਮਿੱਤਰਾਂ ਦੀ ਚੁੱਪ ਨੇ ਜੋ ਟੱਪਦੇ ਆ ਸਾਲਿਆਂ ਨੂੰ ਛਿੱਤਰਾਂ ਦੀ ਘਾਟ ਨਹੀਂ ਉਹ ਫੇਰ ਵੇਖੀ ਬੈਠ ਜਾਣੇ ਸਾਰੇ ਚੁੱਪ ਚਾਪ ਨਹੀਂ ਉਹ ਕਹਿੰਦੇ ਨੇ ਕਿ ਸਾਡੇ ਨਾਲੋਂ ਵੱਡਾ ਕੋਈ ਬੈਲੀ ਨਹੀਂ ਤੇ 2.5 ਸਾਣੇ ਦੇ ਉੱਤੇ ਭੋਰਾ ਮਾਸ ਨਹੀਂ ਉਹ ਨੀਤ ਸਾਫ ਰੱਬ ਨੇ ਵੀ ਕੁਝ ਨਹੀਂ ਲੁਕੋਇਆ ਕੁੜੇ ਟੈਨਸ਼ਨ ਨਹੀਂ ਲੈਣ ਕੋਈ ਦਿੰਦਾ ਬਈ ਸਰੋਇਆ ਕੁੜੇ ਧੰਨਵਾਦ ਕਰਦਾ ਵਾਂ ਸਾਰਿਆਂ ਦਾ ਦਿਲ ਤੋਂ ਹੈ ਪਾਉਣਾ ਸੀ ਪੰਜਾਬ ਇਕੱਠਾ ਲੈਂਟਰ ਤੇ ਹੋਇਆ ਕੁੜੇ ਦੁਨੀਆ ਤਾਂ ਜਿੱਤੀ ਬੈਠਾ ਹੁਣ ਕਿੱਥੇ ਹਾਰਦਾ ਝੂਲ ਝੂਲ ਤੁਰੇ ਕੁੜੇ ਪੋਤਾ ਜਗਤਾਰ ਦਾ ਉਹ ਜਿੰਨਾ ਹੁਣ ਤੱਕ ਔਖ ਵਿੱਚ ਹੀ ਆ ਕੱਟ ਲਈ ਨੀ ਮਾਪਿਆਂ ਨੂੰ ਗੇੜਾ ਮੈਂ ਲਵਾਉਣਾ ਇੱਕ ਬਾਰ ਦਾ ਉਹ ਗੁਰੂ ਘਰੇ ਜਾ ਕੇ ਭਲਾ ਸਾਰਿਆਂ ਦਾ ਮੰਗਦਾ ਓਏ ਅੱਧੀ ਚੋਂ ਵੀ ਅੱਧੀ ਚੀਜ਼ ਦੂਜਿਆਂ ਨਾਲ ਵੰਡਦਾ ਉਹ ਮੈਂ ਨਹੀਂ ਕਦੇ ਕਹਿੰਦਾ ਰੱਬ ਬਾਲਾ ਦੇਈ ਜਾਵੇ ਮੈਨੂੰ ਜਿੰਨਾ ਮੇਰਾ ਬਣਦਾ ਏ ਉਹਨਾਂ ਉਹ ਤੋਂ ਮੰਗਦਾ